वाहिगुरु जी का खालसा, वाहिगुरु जी की फतेह। सो गुरु प्यारिओ, अज दी वीडियो बहुत ही सुनने वाली है। ये इतिहास है जिहड़ा अज सुनाउणा आपां ने तुहानू। ये सब नू सुनना चाहीदा, एक विलक्षण इतिहास है। दुनिया के इतिहास के विच इहो जिहा इतिहास मैं समझदा कि किसी कौम के हिस्से नहीं आया। गल करांगे दोस्तों बाबा बंदा सिंह बहादुर जी की, जदों उन्हां नू कैद करके पिंजरे दे विच बंद करके हाथी दे उपर इन्हों बिठाया होया सी पिंजरा, और सरहंद तो दिल्ली नू रवाना किया गया। उस मौके जो अखी देखे हालात जिहड़े इतिहासकारां ने लिखे हैं, जो उत्थे मौजूद सीगे जदों इह जलूस निकलिया, वह की लिखते ने, इहदे बारे आपां दसांगे दोस्तों तुहानू। अज वीडियो सारी सुनना, और सुनने वाली है कल्ली कल्ली गल सुन के रोंगटे खड़े हो जाने। सो जकरिया खान के हुक्म दे नाल कैदियों का काफिला सरहंद तो रवाना हो गया। अगे नूं करनाल ते पानीपत दियां शहरां विच दी लंघदियां मुसलमान वसों सी जिहड़ी, इह राह दे दोही पासी खड़ी सीगी देखण लई बाबा बंदा सिंह बहादुर नूं। इन्हें थाई भी सरहंद वांगे कैदियों उत्ते मतलब कि आवाजे कसे जांदे सी, कमेंट पास किए गए, गाली गलोच की गई, बकवास किया गया, हत्थां दे नाल गंदे मंदे इशारे ते चढ़ाउण वालियां सारियां मतलब किहड़ियां कोझियां हरकतां ने ये लोगों ने कीतियां मुसलमान वसों ने। कोई अगों वध मिट्टी घट्टा मतलब कि सुट्टे इन्हां उत्ते, कोई ढीमा डले डले भी मारे, कहिंदे सांगा लाउण वाले जिहड़े जिकणा भी आपां दूजे दी सांग लाउणे है ना, मूँह चढ़ाउण वाले, इदां तरह तरह के मखौल उत्थे उड़ाए गए। उंगलां चुकियां, सीटियां बजाउण, नक चढ़ा चढ़ा के मूँह चढ़ाउण ते दूरों कैदियां वल थुक्कण। कैदी इस हा हू तो बेखबर अपनी मस्ती च बड़ी उच्ची सुर नाल गुरु साहिब दे उचारे होए शब्द पढ़दे होए तुरे जांदे सीगे। कल तक जिन्हां दा नौं सुण के खून खुशक हो जांदा सी इन्हां दा, अज हुणी उन्हां नाल एडा माड़ा सलूक करवा रही सी, इह समें दा चक्कर है। आजाद हालात विच इन्हां लोकां अपने जाहो जलाल नाल इन्हां शहरां विच दी लंघणा हुंदा तां इह मच्छरी होई वसों शहर दे घर बार मतलब कि शहर सुन्ने छड छड के कई कई को दूर निकल जाते सी भी अज बंदे ने आना। इन्हां दियां अखां च अखां पा के झाकणा तो बहुत दूर की गल सी। हुण 27 फरवरी सन 1716 ईस्वी जानी कि 17 रबी उल अवल 1128 हिजरी, इनू कैदियों के काफले की अगराबाद पुजन की खबर फरखुशीर बादशाह नू दिल्ली पुजी। बादशाह वालों इतमाद दौला मुहम्मद अमीन खान नू हुक्म होया कि वह एकदम आप बाहर जावे ते बागी सिख आगू बंदा सिंह बहादुर ते उहदे कैदी साथियों नू किसी विशेष रूप च अगराबाद तो शाही महल लैके आवे। 29 फरवरी 1716 ईस्वी वाले दिन बंदा सिंह बहादुर ते उहदे साथियों नू एक जलूस की शकल च दिल्ली शहर अंदर लिया गया। इस उचेरी किस्म के जलूस का मनोरथ सिर्फ यह सी कि सिख कैदियों नू कोझे तो कोझे ते सिरे दी नरादरी भरे रूप च लोगों सामने पेश करना सी, क्योंकि 6 साल हो गए सी मुगलों के पकार रोब ते दबदबे नू सिखां दे पैरां थले रुलदे नू। लोग समझदे सन कि मुगल हाकमां च कोई साह सत रही नहीं गया, उस बकार नू इन्हां ने बहाल करना सी। इस मौके ते बखावे दा उहो ही तरीका वरत्या गया जो शिवाजी दे पुत्तर छंबा जी दे फड़े जाण अते पेश करन वेले वरत्या गया सी। सब तो अगे नैजियां उत्ते टंगे होए 3000 फूस नाल भरे होए सिंघां दे सिर सीगे। उन्हां दे खुले लम्मे काले केस हवा च लहरा रहे सी। इन्हां दे नाल पिछे एक लम्मे बांस ते एक मरी हुई बिल्ली टंगी हुई सी, जिन्हों विखाउण दा मतलब ए सी कि मुगल सूरमियां ने
ਗੁਰਦਾਸ ਨੰਗਲ ਵਿੱਚੋਂ ਸਿੱਖਾਂ ਨੂੰ ਤਾਂ ਕੀ ਸਗੋਂ ਕੁੱਤਿਆਂ ਬਿੱਲੀਆਂ ਤੱਕ ਨੂੰ ਮਾਰ ਮੁਕਾਇਆ। ਇਹ ਮਰੀ ਹੋਈ ਬਿੱਲੀ ਜ਼ਬਰਦਸਤ ਅਤੇ ਜੇਤੂ ਫੌਜ ਦੀ ਮਹਾਨ ਜਿੱਤ ਦਾ ਉੱਘਾ ਚਿੰਨ ਸੀ। ਇਹਨਾਂ ਤੋਂ ਮਗਰ ਖੁਦ ਬੰਦਾ ਸਿੰਘ ਬਹਾਦਰ ਸੀ, ਉਹਨੂੰ ਲੋਹੇ ਦੇ ਪਿੰਜਰੇਵਾਂ ਚੰਗੀ ਤਰ੍ਹਾਂ ਜਕੜ ਕੇ ਹਾਥੀ ਉੱਤੇ ਚੜਾਇਆ ਹੋਇਆ ਸੀ। ਉਹਦੀ ਮਿਥਕੇ ਨਰਾਦਰੀ ਕਰਨ ਲਈ ਉਹਦੇ ਸਿਰ ਉੱਤੇ ਤਿੱਲੇ ਦੀ ਕਢਾਈ ਵਾਲਾ, ਮਤਲਬ ਕਿ ਤਿੱਲੇ ਦੀ ਕਢਾਈ ਕਰੀ ਹੋਈ ਜਿਹੜੀ ਲਾਲ ਪੱਗ ਬੰਨੀ ਹੋਈ ਸੀ ਗੋਟੇ ਜੇ ਵਾਲੀ, ਗਲ ਅਨਾਰਾਂ ਦੇ ਫੁੱਲਾਂ ਵਾਲੀ ਲਾਲ ਪੁਸ਼ਾਕ ਪੁਆਈ ਹੋਈ ਸੀ। ਉਸੇ ਹਾਥੀ ਉੱਤੇ ਪਿੰਜਰੇ ਦੇ ਨਾਲ ਪਿਛਲੇ ਪਾਸੇ ਇੱਕ ਸੰਜੋ ਨਾਲ ਮੜਿਆ ਤੁਰਾਨੀ, ਇਹ ਅਫਸਰ ਹੱਥ ਵਿੱਚ ਨੰਗੀ ਤਲਵਾਰ ਫੜੀ ਖੜਾ ਸੀ। ਬੰਦਾ ਸਿੰਘ ਦੇ ਹਾਥੀ ਦੇ ਪਿੱਛੇ ਬੇਪਲਾਣੇ ਊਂਠਾਂ ਉੱਤੇ ਦੋ ਸਿੰਘ ਪਿੱਠਾਂ ਜੂੜ ਕੇ ਬਿਠਾਏ ਹੋਏ ਸੀ, ਕੁਝ ਕੁ ਜੂੜ ਕੇ ਗੱਡੀਆਂ 'ਤੇ ਲੱਦੇ ਹੋਏ ਸੀ ਗੱਡਿਆਂ 'ਤੇ। ਤਾਂ ਇਹਨਾਂ ਸਿੱਖ ਕੈਦੀਆਂ ਦੀ ਗਿਣਤੀ 740 ਲਿਖੀ ਗਈ ਹੈ। ਇਹਨਾਂ ਦੇ ਸਿਰਾਂ ਉੱਤੇ ਬੜੀ ਹਾਸੋਹੀਣੀ ਸ਼ਕਲ ਦੀਆਂ ਨੋਕਦਾਰ ਟੋਪੀਆਂ ਜੋ ਭੇੜ ਦੀ ਖੱਲ ਦੀਆਂ ਬਣੀਆਂ ਹੋਈਆਂ ਸੀਗੀਆਂ, ਜਿਨ੍ਹਾਂ ਉੱਤੇ ਕੱਚ ਦੇ ਰੰਗ ਬਿਰੰਗੇ ਮਣਕੇ ਸਿਉਂਤੇ ਹੋਏ ਸੀ, ਇਹ ਪੁਆਈਆਂ ਹੋਈਆਂ ਸਨ। ਹਰ ਇੱਕ ਦਾ ਹੱਥ ਲੱਕੜ ਦੇ ਦੋ ਡੰਡਿਆਂ ਵਿੱਚ ਘੁੱਟ ਕੇ ਉਹਦੀ ਧੌਣ ਦੇ ਨਾਲ ਬੰਨਿਆ ਹੋਇਆ ਸੀ। ਇਹਨਾਂ ਸਾਰਿਆਂ ਦੇ ਮੂੰਹ ਕਾਲੇ ਕੀਤੇ ਹੋਏ ਸੀਗੇ। ਬੰਦਾ ਸਿੰਘ ਬਹਾਦਰ ਦੇ ਜਰਨੈਲ ਅਤੇ ਉੱਘੇ ਉੱਘੇ ਸਿੰਘ ਜੋ ਬਿਲਕੁਲ ਉਹਦੇ ਹਾਥੀ ਦੇ ਨਾਲ ਨਾਲ ਸਨ, ਇਹਨਾਂ ਦੇ ਗਲਾਂ 'ਚ ਭੇਡਾਂ ਦੀ ਖੱਲ ਪੁਆਈ ਹੋਈ ਸੀ, ਜਿਹਦੇ ਵਾਲ ਬਾਹਰ ਨੂੰ ਸਨ ਤਾਂ ਕਿ ਰਿੱਛਾਂ ਵਾਂਗ ਇਹ ਦਿਸਣ। ਉਹਨਾਂ ਦੇ ਪਿੱਛੇ ਸਨ ਸਿੱਖਾਂ ਦੇ ਵੱਢੇ ਹੋਏ ਸਿਰਾਂ ਨਾਲ ਲੱਦੇ ਹੋਏ ਗੱਡੇ, ਅਤੇ ਉਹ ਗੱਡੇ ਜਿਨ੍ਹਾਂ ਉੱਤੇ ਗੁਰਦਾਸ ਨੰਗਲੋਂ ਫੜੇ ਹੋਏ ਹਥਿਆਰ ਅਤੇ ਹੋਰ ਸਾਜੋ ਸਮਾਨ ਲੱਦਿਆ ਹੋਇਆ ਸੀ। ਜਲੂਸ ਦੇ ਪਿੱਛੇ ਪਿੱਛੇ ਤਿੰਨ ਬਾਦਸ਼ਾਹੀ ਅਮੀਰ ਘੋੜਿਆਂ ਉੱਤੇ ਚੜ੍ਹੇ ਆ ਰਹੇ ਸਨ। ਇਹ ਸਨ ਇਤਮਾਦ ਦੌਲਾ ਨਵਾਬ ਅਮੀਨ ਖਾਨ ਚੀਨ ਬਹਾਦਰ, ਜਿਹਨੂੰ ਬਾਦਸ਼ਾਹ ਦੇ ਹੁਕਮ ਦੇ ਕੇ ਬਾਦਸ਼ਾਹ ਨੇ ਕੈਦੀਆਂ ਨੂੰ ਇਸ ਕਿਸਮ ਦੇ ਜਲੂਸ ਦੀ ਸ਼ਕਲ 'ਚ ਲਿਆਉਣ ਲਈ ਭੇਜਿਆ ਸੀ। ਉਹਦਾ ਪੁੱਤਰ ਕਮਰੂਦੀਨ ਬਹਾਦਰ ਅਤੇ ਉਹਦਾ ਜਵਾਈ ਨਵਾਬ ਅਬਦੁਲ ਸਮਦ ਖਾਨ ਦਲੇਰੇ ਜੰਗ ਦਾ ਪੁੱਤਰ ਜ਼ਕਰੀਆ ਖਾਨ ਬਹਾਦਰ, ਜੋ ਪਿੱਛੋਂ ਪੰਜਾਬ ਦਾ ਫਿਰ ਸੂਬੇਦਾਰ ਬਣਿਆ ਅਤੇ ਖਾਨ ਬਹਾਦਰ ਦੇ ਨਾਂ ਨਾਲ ਮਸ਼ਹੂਰ ਹੋਇਆ। ਅਗਰਾਬਾਦ ਤੋਂ ਦਿੱਲੀ ਦੇ ਲਾਹੌਰੀ ਦਰਵਾਜ਼ੇ 'ਤੇ ਇੱਥੋਂ ਅੱਗੇ ਕੋਤਵਾਲੀ ਤੱਕ ਮੀਲਾਂ 'ਚ ਸੜਕ ਦੇ ਦੋਹੀਂ ਪਾਸੇ ਸ਼ਾਹੀ ਫੌਜਾਂ ਤੈਨਾਤ ਕੀਤੀਆਂ ਹੋਈਆਂ ਸਨ ਅਤੇ ਖਲਕਤ ਦੇ ਹਜੂਮ 'ਤੇ ਠੱਟਾਂ ਦੇ ਠੱਟ ਖੜ੍ਹੇ ਸੀ। ਉਹ ਸਾਰੇ ਬੰਦਾ ਸਿੰਘ ਅਤੇ ਉਹਦੇ ਸਾਥੀਆਂ ਦੇ ਇਸ ਨਰਾਦਰੀ ਭਰੇ ਰੂਪ ਨੂੰ ਦੇਖ ਕੇ ਫੁੱਲੇ ਨਹੀਂ ਸੀ ਸਮਾਉਂਦੇ ਅਤੇ ਖੂਬ ਟਿੱਚਰਾਂ ਕਰ ਰਹੇ ਸੀਗੇ। ਇਹਨਾਂ ਤਮਾਸ਼ਬੀਨਾਂ ਦੇ ਵਿੱਚ ਕਈ ਉੱਘੇ ਅਤੇ ਸਿਆਣੇ ਲਿਖਾਰੀ ਵੀ ਮੌਜੂਦ ਸੀਗੇ, ਜੋ ਕਿ ਸਿੱਖਾਂ ਦੀ ਦੁਰਦਸ਼ਾ ਅਤੇ ਪਿੱਛੋਂ ਹੋਣ ਵਾਲੀ ਮੌਤ ਦਾ ਨਜ਼ਾਰਾ ਦੇਖਣ ਆਏ ਸੀਗੇ। ਤੁਅਸਬ ਅਤੇ ਤੰਗ ਦਿਲੀ ਨੇ ਭਾਵੇਂ ਇਹਨਾਂ ਦੀ ਆਤਮਾ ਅਤੇ ਇਮਾਨ ਨੂੰ ਜਕੜੀ ਰੱਖਿਆ ਏ, ਫਿਰ ਵੀ ਜੋ ਕੁਝ ਇਹਨਾਂ ਨੇ ਲਿਖਿਆ ਉਹ ਬਹੁਮੁੱਲੀ ਇਤਿਹਾਸਕ ਗਵਾਹੀ ਬਣ ਗਿਆ ਏ। ਸਿੰਘਾਂ ਦੀ ਬਹਾਦਰੀ, ਜੁਰਤ, ਦਲੇਰੀ ਅਤੇ ਹੌਂਸਲੇ ਦੇ ਜੌਹਰ ਆਪ ਮੁਹਾਰੇ ਉਹਨਾਂ ਦੇ ਮੂੰਹੋਂ ਨਿਕਲੇ, ਜਿਨ੍ਹਾਂ ਨੂੰ ਉਹਨਾਂ ਨੇ ਫਿਰ ਕਲਮਬੱਧ ਕੀਤਾ। ਮੌਤ ਦੇ ਮੂੰਹ 'ਚ ਜਾਂਦੇ ਹੋਏ ਵੀ ਉਹ ਕੈਦੀ ਚੜ੍ਹਦੀ ਕਲਾ ਵਿੱਚ ਸਨ। ਜ਼ਰਾ ਉਹਨਾਂ ਬੰਦਿਆਂ ਦੇ ਮੂੰਹੋਂ ਸੁਣੋ ਫਿਰ ਹੁਣ, ਜਿਨ੍ਹਾਂ ਦੇ ਕੋਲ ਸਿੰਘਾਂ ਲਈ ਇੱਕ ਵੀ ਚੰਗਾ ਸ਼ਬਦ ਮੌਜੂਦ ਨਹੀਂ। ਸਭ ਤੋਂ ਪਹਿਲਾਂ ਲਵੋ ਇਬਰਤਨਾਮਾ ਜਾਂ ਸਵਾਨੇ ਹਾਰਿਸੀ ਦੇ ਕਰਤਾ ਮਿਰਜ਼ਾ ਮੁਹੰਮਦ ਹਾਰਿਸੀ ਦੀ ਲਿਖਤ ਨੂੰ। ਇਹ ਆਦਮੀ ਉਹਨਾਂ ਦਿਨਾਂ 'ਚ ਦਿੱਲੀ 'ਚ ਮੌਜੂਦ ਸੀਗਾ। ਉਹ ਬੰਦਾ ਸਿੰਘ ਬਹਾਦਰ ਅਤੇ ਉਹਦੇ ਸਾਥੀ ਸਿੱਖ ਕੈਦੀਆਂ ਦੇ ਜਲੂਸ ਦਾ ਤਮਾਸ਼ਾ ਵੇਖਣ ਲਈ ਖੁਦ ਗਿਆ ਸੀ। ਉਸ ਦਿਨ ਉਹ ਨਮਕ ਮੰਡੀ ਤੋਂ ਨਾਲ ਨਾਲ ਚੱਲ ਕੇ ਬਾਦਸ਼ਾਹੀ ਕਿਲ੍ਹੇ ਤੱਕ ਜਲੂਸ ਦੇ ਨਾਲ ਗਿਆ। ਉਹਨੇ ਇਸ ਜਲੂਸ ਦਾ ਜੋ ਹਾਲ ਲਿਖਿਆ ਸਾਰਾ ਕੁਝ ਦੱਸਦੇ ਤਾਂ ਦੋਸਤੋ, ਉਹ ਕਹਿੰਦਾ ਕਿ ਮੈਂ ਉਸ ਦਿਨ ਵੇਖਣ ਲਈ ਨਮਕ ਮੰਡੀ ਤੱਕ ਗਿਆ ਬੰਦੇ ਬਹਾਦਰ ਨੂੰ ਦੇਖਣ ਲਈ, ਅਤੇ ਉੱਥੋਂ ਕਿਲ੍ਹਾ ਮੁਬਾਰਕ ਤੱਕ ਇਸ ਜਲੂਸ ਦੇ ਨਾਲ ਨਾਲ ਰਿਹਾ। ਸ਼ਹਿਰ ਵਾਸੀਆਂ 'ਚੋਂ ਸ਼ਾਇਦ ਕੋਈ ਆਦਮੀ ਇਹੋ ਜਿਹਾ ਹੋਵੇ ਜੋ ਇਹਨਾਂ ਫਿਟਕਾਰਿਆਂ ਦਾ ਅੰਤ ਹੁੰਦਾ ਵੇਖਣ ਲਈ ਘਰੋਂ ਬਾਹਰ ਨਾ ਆਇਆ ਹੋਵੇ, ਯਾਨੀ ਕਿ ਸਿੱਖਾਂ ਦਾ। ਬਾਜ਼ਾਰਾਂ, ਗਲੀਆਂ ਅਤੇ ਰਸਤਿਆਂ 'ਚ ਅਜਿਹੀ ਠੱਸ ਠੱਸ ਭੀੜ ਪਹਿਲਾਂ ਕਦੇ ਘਾਟੇ ਵੇਖੀ ਗਈ ਸੀ। ਮੁਸਲਮਾਨ ਖੁਸ਼ੀ 'ਚ ਫੁੱਲੇ ਨਹੀਂ ਸੀ ਸਮਾ ਰਹੇ, ਪਰ ਉਹ ਫੜ ਕੇ ਲਿਆਂਦੇ ਹੋਏ ਬਦਨਸੀਬ ਸਿੱਖ ਜੋ ਬੁਰੀ ਤਰ੍ਹਾਂ ਮੌਤ ਦੇ ਸਕੰਜੇ ਮਾਂ ਜਕੜੇ ਹੋਏ ਸੀ, ਬੜੇ ਪ੍ਰਸੰਨ ਚਿੱਤ
ਤੇ ਆਪਣੀ ਹੋਣੀ ਬਾਰੇ ਪੂਰੇ ਹੁਲਾਸ ਵਿੱਚ ਸਨ। ਉਹਨਾਂ ਦੇ ਚਿਹਰਿਆਂ ਉੱਤੇ ਉਦਾਸੀ ਜਾਂ ਅਧੀਨਤਾ ਦਾ ਅਸਲੋਂ ਰੰਚ ਮਾਤਰ ਵੀ ਨਿਸ਼ਾਨ ਜਾਂ ਕੋਈ ਅਸਰ ਨਜ਼ਰ ਨਹੀਂ ਸੀ ਆ ਰਿਹਾ। ਸਗੋਂ ਬਹੁਤ ਸਾਰੇ ਸਿੰਘ ਊਠਾਂ ਉੱਤੇ ਉਸ ਬੱਧੀ ਹੋਈ ਹਾਲਾਤ 'ਚ ਸ਼ਬਦ ਪੜ੍ਹਨ ਵਿੱਚ ਪੂਰੀ ਤਰ੍ਹਾਂ ਲੀਨ ਸਨ। ਗੁਰਬਾਣੀ ਦੇ ਬਾਜ਼ਾਰਾਂ ਜਾਂ ਗਲੀਆਂ 'ਚ ਖੜ੍ਹੇ ਤਮਾਸ਼ਾਈਆਂ 'ਚੋਂ ਜੇ ਕੋਈ ਕਹਿੰਦਾ ਕਿ ਹੁਣ ਤੁਹਾਨੂੰ ਕਤਲ ਕਰ ਦਿੱਤਾ ਜਾਊਗਾ ਤਾਂ ਉਹ ਅੱਗੋਂ ਬੇਟੋਕ ਉੱਤਰ ਦਿੰਦੇ। ਉਹ ਕਹਿੰਦੇ ਜਾਓ ਕਤਲ ਕਰ ਦਿਓ, ਅਸੀਂ ਮਰਨੋਂ ਕਦ ਡਰੇ ਹਾਂ। ਜੇ ਡਰਦੇ ਹੁੰਦੇ ਤਾਂ ਤੁਹਾਡੇ ਨਾਲ ਇੰਝ ਸਿਰ ਧੜਦੇ ਹੀ ਲਾ ਕੇ ਜੰਗਾਂ ਕਿਵੇਂ ਕਰਦੇ? ਸਾਨੂੰ ਤਾਂ ਸਿਰਫ ਭੁੱਖ ਅਤੇ ਖਾਦ ਖੁਰਾਕ ਦੀ ਘਾਟ ਨੇ ਤੁਹਾਡੇ ਚੁੰਗਲ 'ਚ ਫਸਾ ਤਾ, ਨਹੀਂ ਤਾਂ ਸਾਡੀ ਬਹਾਦਰੀ ਦੇ ਕਾਰਨਾਮੇ ਜੋ ਅੱਜ ਤੱਕ ਤੁਸੀਂ ਵੇਖੇ ਸੀ ਇਹ ਤੋਂ ਕਿਤੇ ਵੱਧ ਤੁਹਾਨੂੰ ਨਜ਼ਾਰੇ ਦਿਖਾਉਣੇ ਸੀ ਅਸੀਂ। ਇਹ ਜਵਾਬ ਸੀ ਸਿੱਖਾਂ ਦਾ ਉਸ ਸਮੇਂ। ਤਾਂ ਇਹ ਲਿਖਦਾ ਫਿਰ ਉਹ, ਹੁਣ ਦੂਜਾ ਚਸ਼ਮਦੀਦ ਗਵਾਹ ਜਿਹੜਾ ਉਸ ਟਾਈਮ ਦਾ ਇਸ ਜਲੂਸ ਦਾ, ਉਹ ਹੈ ਸੈਯਦ ਮੁਹੰਮਦ ਜੋ ਉਸ ਵੇਲੇ ਉੱਥੇ ਹਾਜ਼ਰ ਸੀ ਅਤੇ ਉਸ ਸਮੇਂ ਦਾ ਅੱਖੀਂ ਡਿੱਠਾ ਨਜ਼ਾਰਾ ਆਪਣੀ ਪੁਸਤਕ ਤਬਸੁਰਾਤ ਲਨਾਜ਼ਰੀਨ 'ਚ ਦਿੰਦਾ। ਇਹ ਖੁਦ ਇਹ ਲਿਖਦਾ ਆ, ਕਹਿ ਲਈਏ ਵੀ ਇਹ ਕਹਿੰਦਾ ਅੱਜ, ਕਹਿੰਦਾ ਉਸ ਦਿਨ ਬੰਦਾ ਸਿੰਘ ਨੂੰ ਉਹਦੇ ਦੂਸਰੇ ਸਾਥੀਆਂ ਜਿਨ੍ਹਾਂ 'ਤੇ ਸ਼ਾਹੀ ਕ੍ਰੋਧ ਟੁੱਟ ਚੁੱਕਿਆ ਸੀ ਇਹਨੂੰ ਜੂੜ ਕੇ ਕਾਠ ਮਾਰ ਕੇ ਬਾਦਸ਼ਾਹ ਦੇ ਹਜ਼ੂਰ ਪੇਸ਼ ਕੀਤਾ ਗਿਆ। ਇਹ ਨਿਤਾਣਾ ਬੰਦਾ ਲਿਖਾਰੀ ਜੋ ਇਹ ਸਾਰਾ ਤਮਾਸ਼ਾ ਵੇਖਣ ਲਈ ਘਰੋਂ ਬਾਹਰ ਇਸ ਪਾਸੇ ਆਇਆ ਸੀ, ਕੀ ਵੇਖਦਾ ਕਿ ਉਸ ਕਾਲੇ ਮੂੰਹ ਵਾਲੇ ਗੁਰੂ ਨੂੰ ਲੋਹੇ ਦੇ ਪਿੰਜਰੇ 'ਚ ਬੰਦ ਕਰਕੇ ਹਾਥੀ ਉੱਤੇ ਬਿਠਾਇਆ ਹੋਇਆ, ਉਹਨੂੰ ਸੁਰਕ ਪੁਸ਼ਾਕ ਪੁਆਈ ਹੋਈ ਸੀ, ਲੱਕੜ ਨੂੰ ਤਰਾਸ਼ ਕੇ ਅਤੇ ਅੰਦਰੋਂ ਟੋਪੀ ਵਾਂਗ ਉੱਕਰ ਕੇ ਜਿਹਦੇ 'ਚ ਪੰਜ ਕੁ ਸੇਰ ਮਿੱਟੀ ਪੈ ਜਾਵੇ, ਮਿੱਟੀ ਨਾਲ ਭਰ ਕੇ ਉਹਦੇ ਸਿਰ ਉੱਤੇ ਪੁਆਈ ਹੋਈ ਸੀ, ਜਿਹਦੇ ਭਾਰ ਨਾਲ ਉਹਦੀ ਧੌਣ ਝੁਕੀ ਹੋਈ ਸੀ ਅਤੇ ਉਹ ਬੜਾ ਔਖਾ ਅਤੇ ਟੇਢਾ ਹੋ ਕੇ ਬੈਠਾ ਹੋਇਆ ਸੀ। ਇੱਕ ਆਦਮੀ ਹੱਥ ਵਿੱਚ ਨੰਗੀ ਤਲਵਾਰ ਸੂਤ ਕੇ ਉਹਦੇ ਲਾਗੇ ਹੀ ਖੜ੍ਹਾ ਸੀ। ਉਹਦੇ ਦੂਸਰੇ ਪੈਰੋਕਾਰ ਅਤੇ ਵਿਦਰੋਹੀ ਸਾਥੀਆਂ ਨੂੰ ਕਾਠ ਨਾਲ ਜਕੜ ਕੇ, ਕਾਠ ਮਾਰ ਕੇ, ਊਠਾਂ 'ਤੇ ਸਵਾਰ ਕਰਾ ਕੇ ਬਾਦਸ਼ਾਹੀ ਕਿਲ੍ਹੇ ਦੇ ਦੀਵਾਨੇ ਆਮ ਤੱਕ ਲਿਆਂਦਾ ਗਿਆ। ਇਹ ਖੁੱਲ੍ਹ ਡੁੱਲੀ ਜਗ੍ਹਾ ਜਿਨ੍ਹਾਂ ਨਖਿੱਧ ਬੰਦਿਆਂ ਦੀਆਂ ਸਵਾਰੀਆਂ ਭਾਵ ਊਠਾਂ ਨਾਲ ਭਰੀ ਪਈ ਸੀ, ਉਸ ਵੇਲੇ ਮੈਂ ਉਹਨਾਂ ਵਿੱਚੋਂ ਇੱਕ ਨੂੰ ਹੱਥ ਨਾਲ ਇਸ਼ਾਰਾ ਕਰਕੇ ਕਿਹਾ ਕਿ ਇਹ ਆਕੜ 'ਤੇ ਤੁਹਾਡਾ ਕੀ ਨਖਰਾ ਸੀ, ਇਹ ਹੈਂਕੜ 'ਤੇ ਤੁਹਾਡਾ ਕੀ ਨਖਰਾ ਸੀ? ਉਹਨੇ ਹੱਥ ਆਪਣੇ ਮੱਥੇ ਉੱਤੇ ਰੱਖਿਆ ਅਤੇ ਮੈਨੂੰ ਇਸ਼ਾਰੇ ਨਾਲ ਸਮਝਾਇਆ ਕਿ ਇਹ ਮੇਰੇ ਭਾਗ 'ਤੇ ਲੇਖਾਂ ਦਾ ਸਿੱਟਾ ਹੈ। ਉਸ ਵੇਲੇ ਮੈਨੂੰ ਉਹਦੇ ਮਨੋ ਭਾਵ ਦੱਸਣ ਕਹਿੰਦਾ ਢੰਗ ਬੜਾ ਮੈਨੂੰ ਚੰਗਾ ਲੱਗਾ। ਉਹ ਕਹਿੰਦਾ ਹੁਣ ਦੋਸਤੋ, ਬੈਰੀ ਵੱਲੋਂ ਕੀਤਾ ਗਿਆ ਵਹਿਸ਼ੀਆਨਾ ਵਾਲਾ ਅੱਤ ਮੰਦਾ ਸਲੂਕ ਜੋ ਸੰਸਾਰ ਦੇ ਇਤਿਹਾਸ ਵਿੱਚ ਸ਼ਾਇਦ ਹੀ ਕਿਸੇ ਵਹਿਸ਼ੀ ਕੌਮ ਨੇ ਆਪਣੇ ਕੈਦੀਆਂ ਨਾਲ ਕੀਤਾ ਹੋਵੇ, ਅਤੇ ਅਥਾਹ ਨਰਾਦਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੀ ਛਮਾ ਉੱਤੇ ਭੁੱਜ ਮਰਨ ਵਾਲੇ ਹੱਠੀ ਅਤੇ ਅਣਖੀਲੇ ਸਿੰਘਾਂ ਨੂੰ ਆਪਣੀ ਸੁਭਾਵਕ ਚੜ੍ਹਦੀ ਕਲਾ ਅਤੇ ਉੱਚ ਮਾਨਸਿਕ ਪੱਧਰ ਤੋਂ ਡਗਮਗਾ ਨਾ ਸਕੇ, ਉਹਨਾਂ ਨੂੰ ਸਗੋਂ ਹੋਰ ਰੋਹ ਨਾਲ ਦੂਣੀਆਂ ਲਾਲੀਆਂ ਚੜ੍ਹਦੀਆਂ ਗਈਆਂ। ਜਿਹਨੇ ਵੀ ਸਿੰਘਾਂ ਨੂੰ ਮੌਤ ਦੇ ਪਰਛਾਵੇਂ ਥੱਲੇ ਪੂਰੀ ਚੜ੍ਹਦੀ ਕਲਾ ਤੋਂ ਅਤਰੋਂ ਬੇਪਰਵਾਹੀ ਦੀ ਇਸ ਬੇਮਿਸਾਲ ਸਥਿਤੀ 'ਚ ਦੇਖਿਆ, ਅੱਛ ਅੱਛ ਕਰ ਉੱਠਿਆ। ਮੁਹੰਮਦ ਹਾਦੀ ਕਾਂਬਰ ਖਾਨ ਦੇ ਦਿਲ ਉੱਤੇ ਜੋ ਸਿੰਘਾਂ ਦੀ ਇਸ ਬੇਨਜ਼ੀਰ ਮਨੋਬਿਰਤੀ ਦਾ ਅਸਰ ਹੋਇਆ, ਉਹ ਆਪ ਮੁਹਾਰੇ ਕਹਿੰਦਾ, ਉਹ ਕਹਿੰਦਾ ਬਿਨਾਂ ਕਿਸੇ ਉਦਾਸੀ ਜਾਂ ਨਮੋਸ਼ੀ ਦੇ ਉਹ ਰਾਜ਼ੀ ਬਰ ਰਜ਼ਾ ਯਾਨੀ ਕਿ ਸ਼ਾਂਤ ਚਿੱਤ 'ਤੇ ਖਿੜੇ ਮੱਥੇ ਜਾ ਰਹੇ ਸਨ ਅਤੇ ਸ਼ਹੀਦਾਂ ਦੀ ਮੌਤ ਵਿਹਾਜਣ ਦੇ ਚਾਹਵਾਨ ਦਿਖਦੇ ਸਨ। ਇਹ ਕਹਿੰਦਾ ਉਹ ਇਤਿਹਾਸ ਕਿਧਰੇ ਵੀ ਇਹੋ ਜਿਹੀ ਨਜ਼ੀਰ ਪੇਸ਼ ਨਹੀਂ ਕਰਦਾ ਕਿ ਕਾਤਲ ਦਾ ਕੰਬ ਰਿਹਾ, ਕਾਤਲ ਤਾਂ ਕੰਬ ਰਿਹਾ ਹੋਵੇ, ਉਹਦੇ ਦਿਲ 'ਚ ਉਤਲ ਪੁਤਲ ਹੋ ਰਹੀ ਹੋਵੇ, ਅਤੇ ਕਤਲ ਹੋਣ ਵਾਲਾ ਸ਼ਾਂਤ ਚਿੱਤ ਬਿਲਕੁਲ ਅਟੰਕ ਸਗੋਂ ਪੂਰੇ ਖੇੜੇ 'ਚ ਮੌਤ ਵੱਲ ਵੱਧ ਰਿਹਾ ਹੋਵੇ। ਇਹ ਕਿਸੇ ਦੇ ਹਿੱਸੇ ਨਹੀਂ ਆਇਆ, ਇਕੱਲਾ ਸਿੱਖਾਂ ਦੇ ਆਇਆ। ਹੁਣ ਦੋਸਤੋ, ਜਦੋਂ ਇਹਨਾਂ ਨੂੰ ਸਾਰੇ ਸਿੰਘਾਂ ਨੂੰ ਬਾਦਸ਼ਾਹ ਫਰਖੁਸ਼ੀਅਰ ਇਹਦੇ ਹਜ਼ੂਰੀ ਵੱਲ ਲਿਆਂਦਾ ਗਿਆ ਤਾਂ ਉਹਨੇ ਹੁਕਮ ਦੇ ਕੇ ਬਾਬਾ ਬੰਦਾ ਸਿੰਘ, ਭਾਈ ਬਾਜ ਸਿੰਘ, ਭਾਈ ਫਤਿਹ ਸਿੰਘ, ਭਾਈ ਰਾਮ ਸਿੰਘ, ਭਾਈ ਕਰਮ ਸਿੰਘ ਵਰਗੇ ਜਰਨੈਲਾਂ ਅਤੇ ਕੁਝ ਹੋਰ ਉੱਘੇ ਆਗੂਆਂ ਨੂੰ ਇਬਰਾਹਿਮ ਖਾਨ ਮੀਰ ਆਤਿਸ਼ ਦੇ ਹਵਾਲੇ ਕੀਤਾ ਤਾਂ ਕਿ ਇਹਨਾਂ ਨੂੰ ਕਿਲ੍ਹੇ ਦੇ ਵਿੱਚ ਕੈਦ ਕੀਤਾ ਜਾਵੇ। ਬੰਦਾ ਸਿੰਘ ਦੀ ਘਰਵਾਲੀ, ਉਹਦੇ 4 ਵਰ੍ਹਿਆਂ ਦੇ ਬੱਚੇ ਅਜੈ ਸਿੰਘ ਅਤੇ ਉਹਦੀ ਖਿਡਾਵੀ ਨੂੰ ਸ਼ਾਹੀ ਹਰਮ ਜਨਾਨਖਾਨਾ ਦੇ ਪ੍ਰਬੰਧਕ ਦਰਬਾਰ ਖਾਨ ਨਾਜ਼ਰ ਦੇ ਸਪੁਰਦ ਕੀਤਾ ਗਿਆ। ਬਾਕੀ ਦੇ 694 ਸਿੰਘ ਕਤਲ ਕਰ ਦੇਣ ਲਈ ਸਰਬਰਾਹ ਖਾਨ
कोतवाल के हवाले किए गए। उन्हों यह हुक्म दिता गया कि कैदियों विचों 100-100 रोज़ कोतवाली के सामने किले के दरवाजे अगे अते बड़े बड़े बाजारां दे चौंकां च लोकां दे सामने कतल किए जाया करन। जिहड़ा सिख कैदी मुसलमान होना मन जावे उहनू उस वेले छड़ दिता जावे। पर वाह खालसा सिदक ते हौसला, 700 तों वध कैदियां चों किसी ने भी अपना धर्म गवा के जीउणा मंजूर ना कीता। तिन्ने वड्डे अफसरां इतमाद दौला मुहम्मद अमीन खान, उहदे पुत्र कमरुद्दीन खान ते जकरिया खान, इन्हां नूं बादशाह वल्लों दिल खोल के इनाम दित्ते गए। गुरदास नंगलों जो हथियार ते असवाब फड़िया गया सी, जकरिया खान ने शाही खजाने जमा कराया। तो वह की सी जिहड़ा फड़िया गया सी समान? 1000 तलवारां सी, 278 ढालां, 173 तीर कमान, राम जंगे 180, जमदाड़ 114, सोने दियां मोहरां 23, और 600 रुपये तो कुछ वध सोने दे गहने, बिल्कुल थोड़े जे ये उन्हां कोल मिलिया सी। इतिहासकार हैरान ने कि इन्ने थोड़े जे हथियारां ते 600 रुपये नाल काम सार रहे सिंघां ने किवें मुगल हकूमत की 8 महीनों तो वध समय लई नींद हराम करती। कामबर खान लिखता कि यह सचमुच ते बिल्कुल हैरान कर देने वाली गल है कि इन्ने थोड़े जे हथियारां ते मामूली समान नाल सिंघां ने अपने समय की सब तो वड्डी ते मजबूत हकूमत का एडे लंबे समय तक इस तरह सिर धड़दी बाजी ला के मुकाबला किया। फड़े जाण पिछों भी वह वैसी ही चढ़दी कला च रहे, किसी ने दिल नहीं डुलाया, जान प्यारी नहीं की। यह सी सिखां दे हौसले, हठ ते निश्चे की फौलाद वर्गी मजबूत चट्टान जिहदे नाल मुगलां की हैंकड़ शाही ते अजित होण दा घमंड मिट्टी च रोल के रखता सी योधिया ने। सो दोस्तो यह सी अज दी वीडियो। सो आस करदे हां तुहानू यह हिस्टरी इतिहास पसंद आया होगा। सो मिलते हैं अगली वीडियो च नवी जानकारी लेके। देव आ गया, वाहिगुरु जी का खालसा, वाहिगुरु जी की फतह।